ਆਉਣ ਵਾਲੇ ਵੇਲੇ ਬੱਕਰੀਆਂ ਐਸਾ ਲੜਦੀਆਂ ਨੇ ਜਿਸ ਤਰ੍ਹਾਂ ਕੋਈ ਬੰਦੇ ਨਹੀਂ ਲੜਦੇ ਰੋਟੀ ਦੇ। ਹੁਣ ਮਾਸ਼ਾਅੱਲਾ ਵਾਧੂ ਮਾਲ ਪਿਆ ਇਸ ਟਾਈਮ, ਵਾਧੂ ਖਾਣਾ ਪਾਇਆ ਇਹਨਾਂ ਨੂੰ, ਵਾਧੂ ਖੁਰਲੀ ਭਰੀ ਹੋਈ ਹੈਗੀ। ਇੱਕ ਇਹ ਜਿਹੜਾ ਨਾ ਬੱਕਰਾ, ਇਹਨੂੰ ਹੀ ਮਸਤੀ ਨਹੀਂ ਮੁੱਕਦੀ। ਇਹ ਲਓ ਜੀ, ਚੈੱਕ ਕਰੋ ਜੀ, ਆਪਣੀ ਥਾਂ ਛੱਡ ਕੇ ਅਗਲੀ ਥਾਂ ਟੁਰ ਪੈਣਗੀਆਂ। ਜਿਸ ਤਰ੍ਹਾਂ ਚੈੱਕ ਕਰੋ। ਉਹ ਬੀਬੀ ਆਪਣੀ ਥਾਂ 'ਤੇ ਖਾ ਲੈ। ਉਹਦੇ ਵੀ ਪਾ ਨੇ।